किवें बन गया तत्ती हार के मैं टारी दी तत्ती अजे भी। सत श्री अकाल जी सारिਆਂ ਨੂੰ, ਤੁਹਾਡਾ ਸਾਰਿਆਂ ਦਾ ਵੈਲਕਮ है जी अपने यूट्यूब चैनल गिल पंजाबी फूड फैक्ट्री ते। ਅੱਜ मैं बना रही ਹਾਂ जी मट्ठियाँ। कल शाम ਨੂੰ ਜਿਹੜਾ ਮੀਂਹ ਪਿਆ ਸੀਗਾ ਤੇ ਅਸੀਂ ਕਿਹਾ ਵੀ ਚਲੋ ਮੱਠੀਆਂ ਬਣਾ ਲਈਏ। ਤੇ ਜੇਕਰ ਤੁਸੀਂ ਇਸ ਤਰ੍ਹਾਂ ਦੀਆਂ ਹੋਰ ਵੀ ਰੈਸਪੀਜ਼ ਦੇਖਣਾ ਚਾਹੁੰਦੇ ਹੋ ਤਾਂ ਮੇਰੀ ਨਾਨੀ ਨੇ ਤੇ ਜਿਹੜੀ ਮੇਰੀ ਮਿੰਦੋ ਨਾਨੀ ਉਹਨਾਂ ਨੇ ਵੀ ਇਹ ਰੈਸਪੀਆਂ ਪੂੜੇ ਤੇ ਗੁਲਗੁਲੇ ਦੀਆਂ ਬਣਾਈਆਂ ਨੇ। ਤੇ ਗੁਲਗੁਲਿਆਂ ਤੁਹਾਨੂੰ ਹੋਰ ਵੀ ਰੈਸਪੀਜ਼ ਮਿਲ ਜਾਣਗੀਆਂ ਤੇ ਉਹਦੇ ਲਈ ਹੈ ਜਿਹੜਾ ਤੁਸੀਂ ਡਿਸਕ੍ਰਿਪਸ਼ਨ 'ਚ ਮੈਂ ਲਿੰਕ ਦੇ ਦੂੰਗੀ, ਉੱਥੋਂ ਜਾ ਕੇ ਜਿਹੜੇ ਇਸ ਤਰ੍ਹਾਂ ਦੀਆਂ ਹੋਰ ਵੀ ਰੈਸਪੀਜ਼ ਦੇਖ ਸਕਦੇ ਹੋ। ਤੇ ਖਾਸ ਕਰ ਹੈ ਜਿਹੜੀ ਇਹ ਗਰਮੀਆਂ ਦੇ ਵਿੱਚ ਹੀ ਬਣਾਈ ਜਾਂਦੀ ਹੈ ਜਾਂ ਸਾਉਣ ਦੇ ਮਹੀਨੇ ਵਿੱਚ ਜਿਹੜੇ ਗੁਲਗੁਲੇ ਦੇ ਮੱਠੀਆਂ ਬਣਾਏ ਜਾਂਦੇ ਜਦੋਂ ਕਿ ਮੀਂਹ ਜ਼ਿਆਦਾ ਪੈਂਦਾ ਹੁੰਦਾ। ਮੀਂਹ ਦੇ ਵਿੱਚ ਆਪਾਂ ਬਣਾਉਣੇ ਆ ਤੇ ਮੌਸਮ ਥੋੜਾ ਜਿਹਾ ਵੀ ਚੇਂਜ ਹੋ ਚੁੱਕਾ। ਗਰਮੀ ਤਾਂ ਬਹੁਤ ਜ਼ਿਆਦਾ ਹੀ, ਗਰਮੀ ਤਾਂ ਹਜੇ ਵੀ ਹੋਈ ਪਈ ਆ, ਪਰ ਫਿਰ ਵੀ ਮੀਂਹ ਨਾਲ ਥੋੜੀ ਜਿਹੀ ਰਾਹਤ ਮਿਲੀ ਹੈ। ਤੇ ਅਸੀਂ ਕਿਹਾ ਵੀ ਅੱਜ ਜਿਹੜੀ ਮੱਠੀਆਂ ਬਣਾਈਆਂ ਜਾਣ ਤੇ ਗੁੜ ਦੀਆਂ ਮੱਠੀਆਂ ਬਣਾਵਾਂਗੇ। ਤੇ ਇੱਧਰ ਜਿਹੜਾ ਮੈਂ ਗੁੜ ਆ ਇਹ ਜੱਗ ਦੇ ਵਿੱਚ ਪਹਿਲਾਂ ਭਿਉਂ ਕੇ ਰੱਖ ਲਿਆ ਸੀਗਾ, ਯਾਨੀ ਕਿ ਗੁੜ ਦੀ ਚਾਸ਼ ਹੈ ਜਿਹੜੀ ਮੈਂ ਬਣਾ ਕੇ ਰੱਖ ਲਈ ਸੀ ਤੇ ਆਟਾ ਛਾਣ ਕੇ ਰੱਖ ਲਿਆ। ਤੇ ਇਹ ਥੋੜਾ ਜਿਹਾ ਆਪਾਂ ਨੂੰ ਘਿਓ ਚਾਹੀਦਾ, ਘਿਓ ਪਾਉਣ ਨਾਲ ਮੱਠੀਆਂ ਥੋੜ੍ਹੀਆਂ ਨਰਮ ਹੋ ਜਾਂਦੀਆਂ। ਥੋੜਾ ਜਿਹਾ ਆਪਾਂ ਮਿੱਠਾ ਸੋਡਾ ਪਾ ਸਕਦੇ ਹਾਂ ਤੇ ਬਣਾਉਣੀ ਹੈ ਜੀ ਆਪਾਂ। ਫਿਰ ਦੇਖੋ ਜੀ ਆਟਾ ਇੱਥੇ ਮੈਂ ਲੈ ਲਿਆ ਮੱਠੀਆਂ ਬਣਾਉਣ ਵਾਸਤੇ। ਥੋੜਾ ਜਿਹਾ ਆਟਾ ਜਿਹੜਾ ਆਪਾਂ ਅਲੱਗ ਕੱਢ ਦਿਆਂਗੇ। ਆਟਾ ਇੱਧਰ ਖੁੱਲੇ ਬਰਤਨ ਦੇ ਵਿੱਚ ਜਿਹੜਾ ਗੁੰਨ ਲਾਂਗੇ ਇੱਕ 'ਚ। ਪਹਿਲਾਂ ਆਪਾਂ ਛਾਣ ਕੇ ਆਹ ਬਰਤਨ ਦੇ ਵਿੱਚ ਆਟਾ ਲੈ ਜਾਂਦਾ ਸੀ ਜਿੰਨੀਆਂ ਕੁ ਮੱਠੀਆਂ ਬਣਾਉਣੀਆਂ ਇੰਨੇ ਆਟੇ ਦੀਆਂ ਬਣਾਵਾਂਗੇ। ਇਹਦੇ ਵਿੱਚ ਹੈ ਜਿਹੜਾ ਮੈਂ ਪਾਉਂਗੀ ਘਿਓ ਦੇ ਚਮਚੇ, ਯਾਨੀ ਕਿ ਚੌਥਾ ਇਸ ਆਟੇ ਦਾ ਘਿਓ ਪਾਉਂਗੀ। ਇੰਨਾ ਕੁ ਘਿਓ ਪਾ ਕੇ ਪਹਿਲਾਂ ਆਪਾਂ ਘਿਓ ਨੂੰ ਜਿਹੜਾ ਆਟੇ 'ਚ ਮਿਕਸ ਕਰਾਂਗੇ। ਤੇ ਦੇਖੋ ਜੀ ਘਿਓ ਹੈ ਜਿਹੜਾ ਆਪਾਂ ਵਿੱਚ ਪਾ ਲਿਆ ਆਟੇ ਦੇ। ਇਸ ਤਰ੍ਹਾਂ ਆਪਾਂ ਆਟੇ ਨੂੰ ਮਿਕਸ ਕਰਨਾ, ਗੰਢਾਂ ਨਹੀਂ ਬਣਾਉਣੀਆਂ ਜਿਵੇਂ ਨਿੱਕੀ ਨਿੱਕੀ ਗੰਢਾਂ ਬਣਦੀਆਂ ਘਿਓ ਦੀਆਂ। ਇਹ ਨਹੀਂ, ਐਂ ਹੱਥਾਂ ਨਾਲ ਹੈ ਜਿਹੜਾ ਆਪਾਂ ਘਿਓ ਨੂੰ ਚੰਗੀ ਤਰ੍ਹਾਂ ਵਿੱਚ ਮਿਲਾ ਲਾਂਗੇ ਆਟੇ ਦੇ ਸਾਰੇ ਨੂੰ। ਜਿਵੇਂ ਕਿ ਆਹ ਹੁਣ ਆਟਾ ਇਸ ਤਰ੍ਹਾਂ ਬਣ ਗਿਆ, ਸਾਰਾ ਆਟਾ ਇਸ ਤਰ੍ਹਾਂ ਹੀ ਬਣਨਾ ਚਾਹੀਦਾ। ਜਦੋਂ ਆਪਾਂ ਇਹਦੀ ਐਂ ਮੁੱਠੀ 'ਚ ਇਹਨੂੰ ਆਟੇ ਨੂੰ ਇਸ ਤਰ੍ਹਾਂ ਕਰਾਂਗੇ ਨਾ, ਦੇਖੋ ਆਹ ਨਹੀਂ ਬਣ ਰਿਹਾ। ਸੋ ਸਾਰੇ ਨੂੰ ਘਿਓ ਨੂੰ ਮਿਕਸ ਕਰਾਂਗੇ ਵਿੱਚ। ਜੇ ਆਪਾਂ ਨੂੰ ਲੱਗੂ ਆਪਾਂ ਥੋੜ੍ਹਾ ਜਿਹਾ ਘਿਓ ਹੋਰ ਪਾਵਾਂਗੇ, ਥੋੜ੍ਹਾ ਜਿਹਾ ਘਿਓ ਹੋਰ ਪਾ ਲਾਂਗੇ ਆਪਾਂ। ਸਾਰਾ ਹੀ ਪਾ ਦੇਂਗੇ ਆਪਾਂ। ਆਟੇ ਦੇ ਹਿਸਾਬ ਨਾਲ ਹੀ ਲਿੱਤਾ ਸੀਗਾ, ਅੱਧੀ ਕੌਲੀ ਤੋਂ ਘੱਟ ਕੌਲੀ ਸੀਗੀ ਆਪਣੇ ਕੋਲੇ। ਫਿਰ ਘਿਓ ਪਾਉਣ ਨਾਲ ਮੱਠੀਆਂ ਜਿਹੜੀਆਂ ਬਹੁਤ ਵਧੀਆ ਬਣਦੀਆਂ। ਦੇਖੋ ਸਾਰਾ ਆਟਾ ਇੰਨੇ ਕੁ ਘਿਓ ਨਾਲ ਇਸ ਤਰ੍ਹਾਂ ਦੇਖੋ ਕਿੰਨਾ ਵਧੀਆ ਬਣ ਗਿਆ। ਆਪਾਂ ਇਹਦੇ ਵਿੱਚ ਪਾਵਾਂਗੇ ਇੰਨਾ ਕੁ ਮਿੱਠਾ ਸੋਡਾ, ਥੋੜ੍ਹਾ ਜਿਹਾ ਹੋਰ, ਜ਼ਿਆਦਾ ਨਹੀਂ। ਮਿੱਠਾ ਸੋਡਾ ਪਾ ਕੇ ਵਿੱਚ ਮਿਲਾ ਦਿਆਂਗੇ। ਇਹ ਗੁੜ ਵਾਲੀ ਚਾਸ਼ ਆਪਾਂ ਪਹਿਲਾਂ ਹੀ ਬਣਾ ਕੇ ਰੱਖ ਲਈ ਸੀਗੀ। ਹੁਣ ਆਪਾਂ ਥੋੜ੍ਹੀ ਥੋੜ੍ਹੀ ਪਾ ਕੇ ਆ ਜਿਹੜਾ ਆਟਾ ਗੁੰਨਾਂਗੇ ਇਸ ਤਰ੍ਹਾਂ। ਮਿੱਠਾ ਤੁਸੀਂ ਚੈੱਕ ਕਰ ਲੈਣਾ ਗਾ, ਜ਼ਿਆਦਾ ਆਪਾਂ ਪਾਣੀ ਨਹੀਂ ਪਾਵਾਂਗੇ। ਤੇ ਹੁਣ ਆਪਾਂ ਆਟਾ ਗੁੰਨਾਂਗੇ ਜੀ। ਆਟਾ ਜਿਵੇਂ ਆਪਾਂ ਰੋਟੀਆਂ ਬਣਾਉਣ ਵਾਸਤੇ ਗੁੰਨਦੇ ਹਾਂ, ਬਾਹਲਾ ਆਪਾਂ ਕਰੜਾ ਜਿਹਾ ਆਟਾ ਨਹੀਂ ਗੁੰਨਾਂਗੇ ਆਪਾਂ। ਫਿਰ ਥੋੜ੍ਹਾ ਜਿਹਾ ਨਰਮ ਜਿਹਾ ਰੱਖਾਂਗੇ ਆਟੇ ਨੂੰ ਤੇ ਥੋੜ੍ਹਾ ਥੋੜ੍ਹਾ ਪਾ ਕੇ ਚਾਸ਼ ਆਟਾ ਗੁੰਨਾਂਗੇ। ਤੇ ਜੇ ਤੁਹਾਨੂੰ ਮਿੱਠੇ ਦਾ ਨਹੀਂ ਹਿਸਾਬ ਆਉਂਦਾ ਵੀ ਆਪਾਂ ਕਿੰਨਾ ਕੁ ਮਿੱਠਾ ਲੈਣਾ, ਵੈਸੇ ਮੈਂ ਜਿਹੜੇ ਨੋਰਮਲ ਲੱਡੂ ਹੁੰਦੇ ਆ ਨਾ ਗੁੜ ਦੇ, ਮੈਂ 2.5 ਲੱਡੂ ਆ ਜਿਹੜੇ ਕੁੱਟੇ ਸੀ ਗੁੜ ਦੇ, ਵੀ ਭਿਉਂ ਕੇ ਰੱਖਿਆ ਸੀ ਗੁੜ। ਥੋੜ੍ਹਾ ਜਿਹਾ ਭਿਉਂ ਕੇ ਰੱਖਦਾ ਸੀ ਪਾਣੀ ਦੇ ਵਿੱਚ। ਤੇ ਆਟਾ ਆਪਾਂ ਇੰਨਾ ਕੁ ਲੈਤਾ ਉਹਨਾਂ ਵਾਸਤੇ। ਤੇ ਮਿੱਠਾ ਆਪਾਂ ਚੈੱਕ ਕਰ ਲਾਂਗੇ। ਤੇ ਫਿਰ ਮੈਂ, ਤੁਸੀਂ ਜੇ ਕੋਈ ਘਰੇ ਵੀ ਮਤਲਬ ਆਪਣੇ ਜਿਵੇਂ ਬਜ਼ੁਰਗ ਹੁੰਦਾ ਆਪਾਂ ਉਹਨਾਂ ਤੋਂ ਪੁੱਛ ਸਕਦੇ, ਉਹਨਾਂ ਨੂੰ ਹਿਸਾਬ ਹੁੰਦਾ ਇਸ ਤਰ੍ਹਾਂ ਦੀ ਰੈਸਪੀਆਂ ਬਣਾਉਣ ਦਾ ਵੀ ਕਿੰਨਾ ਕੁ ਗੁੜ ਪਾਉਣਾ ਗਾ ਆਪਾਂ। ਤੇ ਚੰਗੀ ਤਰ੍ਹਾਂ ਆਪਾਂ ਚਾਸ਼ ਪਾ ਪਾ ਕੇ ਆਟਾ ਜਿਹੜਾ ਗੁੰਨਾਂਗੇ। ਤੇਰਾ ਜੀ ਕਰਦਾ ਛੇਤੀ ਛੇਤੀ ਖਾਵੇਂ, ਬਸ ਪੁੱਤ ਬਣਾ ਲੈਂਦੇ ਆਪਾਂ। ਜਦੋਂ ਆਪਾਂ ਘਿਓ ਪਾ ਕੇ ਆਟਾ ਗੁੰਨਦੇ ਆ ਨਹੀਂ, ਤੇ ਘਿਓ ਪਾ ਕੇ ਆਟਾ ਬਹੁਤ ਵਧੀਆ ਬਣਦਾ। ਦੇਖੋ ਕਿੰਨਾ ਸੋਹਣਾ ਬਣਿਆ ਤੇ ਉਨੀਆਂ ਸੋਹਣੀਆਂ ਮੱਠੀਆਂ ਬਣਨਗੀਆਂ ਆਪਣੀਆਂ। ਮੁੱਕੀ ਦੇ ਲਾਂਗੇ ਚੰਗੀ ਤਰ੍ਹਾਂ ਹੈ, ਉਨੀਆਂ ਸਵਾਦ ਬਣਨਗੀਆਂ। ਮੇਰੇ ਪੁੱਤ ਨੇ ਖਾਣੀਆਂ ਮੱਠੀਆਂ। ਤੇ ਆਪਾਂ ਥੋੜ੍ਹੀ ਥੋੜ੍ਹੀ ਚਾਸ਼ ਪਾ ਕੇ ਆਟਾ ਗੁੰਨਾਂਗੇ। ਦੇਖੋ ਨਾ ਤਾਂ ਜ਼ਿਆਦਾ ਕਰੜਾ ਆਟਾ ਗੁੰਨਿਆ, ਨਾ ਜ਼ਿਆਦਾ ਨਰਮ। ਇੰਨਾ ਵਧੀਆ ਆਟਾ ਜਿਹੜਾ ਗੁੱਝ ਚੁੱਕਿਆ। ਇਹਨੂੰ ਰੱਖ ਦਿਆਂਗੇ ਥੋੜ੍ਹੀ ਦੇਰ ਆਪਾਂ ਰੈਸਟ ਕਰਨ ਵਾਸਤੇ, 5-7 ਮਿੰਟ। ਉਦੋਂ ਤੱਕ ਆਪਾਂ ਅੱਗ ਮਚਾ ਲੈਂਦੇ, ਚੁੱਲ੍ਹੇ ਦੇ ਵਿੱਚ ਤੇਲ ਗਰਮ ਕਰ ਲੈਂਦੇ ਹਾਂ। ਇੰਨੀ ਕੁ ਚਾਸ਼ ਆਪਣੀ ਬਚ ਗਈ।
देखो जी आप बनाने मठियां हुण ते सरों का तेल है जिहड़ा कढ़ाई च पा के रखता गर्म होने वास्ते। तो जो आप गुलगुले की मठियां बनाने तो आप सरों के तेल 'च ही बनाने हुंदे आ। तो आप हुण पेड़ा करांगे आप जिवें नॉर्मल रोटी बनाने वास्ते करते हैं पेड़ा उतो थोड़ा जिहा वड्डा करांगे क्योंकि मठियां जिन्नियां ही आप थोड़ियां मोटियां बेलांगे तो उन्नियां ही जिहड़ी नरम बनणगीआं। पेड़ा करके तो आप इहनूं वेल लांगे। तो आप इवें एक रोटी वेल लांगे। बस बाली मोटी नहीं आप भी पतली करांगे रोटी, इन्नी क मोटी रखांगे आप रोटी। तो हुण आप मठियां काटते हैं, तुसी गोल भी कट सकते हो भी मतलब गिलास की मदद ना। तो आप इस तरह चौरस भी कट सकते हैं भी मतलब जिन्नियां जिन्नियां वड्डियां आप बनाउणियां मठियां। फिर बालियां पतलियां जो आप बना लेंगे ना फिर वो जो आप तलते हैं उन्होंने फिर वो करड़ियां जिहियां हो जांदियां भी खाण च नहीं वधिया लगदियां। तो थोड़ी जी मोटियां रखांगे साइडां तो आप कढ देंगे जे तुसी तलनियां तो तल सकते हो। तो इन्ने इन्ने क पीस आप कट्टांगे एवें किसी भी डिजाइन च कट लो तुसी जिवें तुहानूं सोहना लगदा डिजाइन। तो मैं कट के आप थाल च रख लांगे। देखो इन्नियां वधिया बन गईयां। इन्नियां क मोटियां होणियां चाहीदियां, ना ज़्यादा पतलियां ना मोटियां। एवें आप सारियां कट्टांगे जी, सारे आटे दे आप पेड़े कर करके ते मठियां जिहड़ियां तैयार कर लैंदे आ। नैपकिन बिछा के बिच मक्खियां लंघाई बनदियां है ना हरप। गर्मी च बाहलियां मक्खियां आउंदियां चुल्हे कोल। चल अच्छे लग फा। हाँ ठीक है। तो अपना तेल हो गया गर्म हरप है ना। एक पट्टी बाजी मेरे एक पट्टी नहीं पुत्त खड़ जाएगा तो लौंग बना के देखा थी मम्मा ने। दो भी गर्म हो गया, तेल हो गया जी गर्म। मठियां अपनियां पाउणियां सारियां एक एक करके हौली हौली। ਤੇ ਹਵਾ ਚੱਲੀ ਜਾਂਦੀ ਸੀਗੀ ਤੇ ਇੱਕ ਸਾਨੂੰ ਐ ਧੁੱਪ ਨਾ ਆ ਜੇ ਤੇ ਫਿਰ ਅਸੀਂ ਮਸਾਂ ਅੱਗ ਮਚਾਈ ਹੈਗੀ ਇੱਥੇ ਕਿਉਂਕਿ ਹਵਾ ਆਉਂਦੀ ਸੀ, ਹਵਾ ਨਾਲ ਅੱਗ ਨਹੀਂ ਚੱਲਦੀ ਸੀ। ਤੇ ਦੇਖੋ ਆਪਾਂ ਕਿੰਨਾ ਹੀ ਪਾ ਸਕਦੇ ਹਾਂ ਕੜਾਈ ਦੇ ਵਿੱਚ। ਇਹ ਚਾਹ ਨਾਲ ਬਹੁਤ ਸਵਾਦ ਲੱਗਦੀਆਂ ਮਤਲਬ ਆਪਾਂ ਹਫ਼ਤੇ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ, ਖਰਾਬ ਨਹੀਂ ਹੁੰਦੀਆਂ। ਫੁੱਲੀ ਇੱਕਾ ਇਹ ਫੁੱਲ ਫੁੱਲ ਕੇ ਜੇ ਆਪਾਂ ਵੀ ਕਹਿੰਦੇ ਵੀ ਫੁੱਲਣ ਨਾ ਹੈ ਨਾ ਵੀ ਫੁੱਲ ਜਾਂਦੀਆਂ ਮੱਠੀ ਵਾਂਗੂ। ਤੇ ਫਿਰ ਆਪਾਂ ਘਰ ਦੇ ਨਾਲ ਵੀ ਵਿੱਚ ਥੋੜੇ ਥੋੜੇ ਹੋਲ ਕਰ ਸਕਦੇ ਹਾਂ ਫਿਰ ਫੁੱਲਦੀਆਂ ਨੇ। ਹਰ ਨੇੜੇ ਲਿਆ ਕੇ ਦਿਖਾ ਸਾਰਿਆਂ ਨੂੰ ਕਿਵੇਂ ਬਣੀ ਜਾਂਦੀਆਂ ਕੜਾਈ 'ਚ। ਇਹ ਮੈਂ ਜਾਣ ਕੇ ਨਹੀਂ ਇਹਦੇ ਹੋਲ ਕੀਤੇ ਗਏ, ਮੈਨੂੰ ਲੱਗਿਆ ਵੀ ਫੁੱਲੀਆਂ ਸੋਹਣੀਆਂ ਲੱਗਦੀਆਂ ਤੇ ਨਾਲੇ ਵਧੀਆ ਫੁੱਲੀਆਂ ਜਾਂ ਬਣ ਜਾਂਦੀਆਂ ਤਾਂ ਤੋਂ। ਤੇ ਦੇਖੋ ਜੀ ਬਣੀ ਜਾਂਦੀਆਂ ਤੇ ਇਹਨਾਂ ਨੂੰ ਆਪਾਂ ਪਕਾਵਾਂਗੇ। ਬਾਹਲੀ ਫੁੱਲ ਅੱਗ ਤੇ ਨਹੀਂ ਆਪਾਂ ਪਕਾਉਂਦੇ, ਫਿਰ ਉੱਤੋਂ ਉੱਤੋਂ ਪੱਕ ਜਾਂਦੀਆਂ, ਥੱਲੇ ਤੋਂ ਕੱਚੀਆਂ ਰਹਿ ਜਾਂਦੀਆਂ ਵਿੱਚੋਂ। ਤੇ ਮੀਡੀਅਮ ਜੀ ਅੱਗ ਆਪਣੀ ਗੈਸ ਤੇ ਵੀ ਜਦੋਂ ਆਪਾਂ ਬਣਾਉਣੀਆਂ ਮੀਡੀਅਮ ਜੀ ਫਲੇਮ ਰੱਖਦੇ ਹਾਂ। ਕੋਈ ਬਣੀ ਜਾਂਦੇ ਤੇ ਖੁਸ਼ਬੂ ਬਹੁਤ ਸੋਹਣੀ ਆਉਂਦੀ ਹੈ ਜਦੋਂ ਆਪਾਂ ਇਸ ਤਰ੍ਹਾਂ ਦੀ ਰੈਸਪੀ ਹੈ ਜਿਹੜੀ ਤੇਲ ਦੇ ਵਿੱਚ। ਲਓ ਜੀ ਬਾਹਲਾ ਸੇਕ ਨਾ ਲੱਗ ਜੇ ਤੇ ਆਪਾਂ ਬਣਾਉਣੇ ਆਂਗੇ ਫਿਰ ਬਾਹਲਾ ਸੇਕ ਲੱਗਣ ਲੱਗ ਜੂ ਇਹਨਾਂ ਨੂੰ। ਤੇ ਅੱਗ ਆਪਣੀ ਥੋੜੀ ਜ਼ਿਆਦਾ ਤੇਜ਼ ਹੋ ਗਈ ਕਿਉਂਕਿ ਬਾਅਦ 'ਚ ਮੈਂ ਲੱਕੜ ਲਾਤੀ ਸੀ। ਇੱਧਰੋਂ ਸੇਕ ਵਾਲਾ ਲੱਗਦਾ ਹੈ। देखो इस तरह कढ़ लिया, ਅੱਗ थोड़ी जी घट कर देंगे ਤੇ ਦੂਜੀਆਂ ਵੀ ਪਾਵਾਂਗੇ ਆਪਾਂ ਕੜਾਹੀ 'ਚ ਫਟਾਫਟ ਇਹਨਾਂ ਨੂੰ ਤਲ ਲਾਂਗੇ। ਤੇ ਦੇਖੋ ਜੀ ਬਣ ਗਈਆਂ ਇੰਨੀਆਂ ਮੱਠੀਆਂ। ਦੇਖੋ ਕਿੰਨਾ ਸੋਹਣਾ ਇਹਨਾਂ ਦਾ ਕਲਰ ਆਇਆ ਜਿਹੜਾ, ਕਿੰਨੀਆਂ ਸੋਹਣੀਆਂ ਬਣੀਆਂ, ਪੋਲੀਆਂ ਪੋਲੀਆਂ ਬਣੀਆਂ ਬਿਲਕੁਲ। ਵੀ ਬਜ਼ੁਰਗ ਵੀ ਘਰੇ ਆਪਣੇ ਹੁੰਦੇ ਆ, ਖਾ ਸਕਦੇ ਆ ਆਸਾਨ ਤਰੀਕੇ ਨਾਲ, ਵਧੀਆ ਆਸਾਨੀ ਨਾਲ ਖਾ ਲੈਂਦੇ ਆ ਵਿਚਾਰੇ ਚਬਾ ਕੇ ਹੈ ਨਾ। ਤੇ ਫਿਰ ਆਹ ਹੁਣ ਆਪਣੀਆਂ ਇੰਨੀਆਂ ਕੁ ਰਹਿ ਗਈਆਂ ਲਾਸਟ ਤੇ ਉਹ ਮੈਂ ਬਣਾਈ ਜਾਂਦੀ ਹਾਂ। ਵੀ ਮਤਲਬ ਜਦੋਂ ਆਪਾਂ ਅੱਗ ਜਿਹੜੀ ਆਪਾਂ ਫੁੱਲ ਤੇ ਪੂਰਾ ਤੇਲ ਗਰਮ ਕਰ ਲਿਆ, ਜਦੋਂ ਅੱਗ ਫੁੱਲ ਤੇ ਤੇਲ ਗਰਮ ਕਰਦੇ ਨਾ ਫਿਰ ਵਧੀਆ ਬਣਦੀਆਂ। ਦੇਖੋ ਰੰਗ ਵੀ ਇਹਨਾਂ ਦਾ ਇੰਨਾ ਵਧੀਆ ਆਉਂਦਾ ਤੇ ਵਧੀਆ ਬਣੀਆਂ। ਗਰਮ ਵਾਲੀ ਹਰਫ ਠਾਰ ਕੇ ਚੰਗਾ ਮੰਮਾ ਨੂੰ ਦੱਸੀ ਖਾ ਕੇ ਕਿਵੇਂ ਬਣੀਆਂ, ਠੀਕ ਹੈ। ਖਾਜਾ ਗਰਮ ਵਾਲੀ ਆ। ਤੱਤੀ ਤਾਂ ਨਹੀਂ ਕਿਵੇਂ ਬਣਿਆ ਤੱਤੀ ਕਰਕੇ ਮੈਂ ਠਾਰੀ ਦੀ ਤੱਤੀ ਆ ਜੇ ਵੀ ਕਿਵੇਂ ਬਣ ਗਿਆ ਬਾਲੀਆਂ ਸਵਾਦ। ਲਓ ਆਪਣੇ ਦੂਜੀਆਂ ਬਣੀ ਜਾਂਦੀਆਂ ਤੇ ਆਹ ਦੇਖੋ ਜੀ ਆਪਣੀਆਂ ਮੱਠੀਆਂ ਬਣ ਕੇ ਤਿਆਰ ਹੋ ਗਈਆਂ, ਬਹੁਤ ਜ਼ਿਆਦਾ ਵਧੀਆ ਬਣੀਆਂ।
ਸੋ ਜੇਕਰ ਤੁਹਾਨੂੰ ਮੇਰੀ ਰੈਸਪੀ ਵਧੀਆ ਲੱਗੀ, ਮੇਰੀ ਵੀਡੀਓ ਵਧੀਆ ਲੱਗਦੀ ਤਾਂ ਪਲੀਜ਼ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਹੋਰ ਵੀ ਨਵੀਆਂ ਵੀਡੀਓਜ਼ ਦੇਖਣ ਵਾਸਤੇ। ਤੇ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਬਲੌਗਸ ਦੇਖਣ ਵਾਸਤੇ ਸਾਡੇ ਨਵੇਂ ਚੈਨਲ ਹਰਫ ਬਲੌਗਰ ਨੂੰ ਵੀ ਸਬਸਕ੍ਰਾਈਬ ਕਰਿਓ ਜੀ। ਥੈਂਕ ਯੂ ਜੀ ਸਾਰਿਆਂ ਦਾ ਸਾਡੀ ਵੀਡੀਓ ਦੇਖਣ ਵਾਸਤੇ। ਫਿਰ ਮਿਲਾਂਗੇ ਕਿਸੇ ਵਧੀਆ ਜੀ ਰੈਸਪੀ ਦੇ ਨਾਲ।